जी सत श्रीकाल सारा स्वागत है साडा अपने एक नवे ब्लॉग च। सारा समान पैक हो चुका है, जिम्मे देख सकते हो डिग्गी पूरी भरी हुई है, मतलब भरी तो नहीं हुई, एक बैग नहीं जगह घेर रखी है, पर थोनों मैं अगला समान दिखा खड़ जाओ। अगे इस तो है समान तो है ना, चक लैने भी यह पूरा महीना रह जाऊगी। खड़ जा एक मिनट थंबनेल वास्ते ओ दे पोज कोई सामने लास्ते पोज दो भाई कोई। हो गया थंबनेल चल। आज बहुत सोना मौसम है, मम्मी आज सारे आज खराब दे रहे हो। आज खुश ने हरे भी परी जा रही है, मतलब मौसम भी खुश खुश मिजाज है। थोड़े दिन शांति ना निकलेंगे और के राम नाल जिंदगी दी ऐश करूंगा मैं दो तीन दिन में। चलो मम्मी आया मैं छेती छेती छड़ के। हाय ओए मी पैर अज सवेरे मीह पै रहा था, मम्मी ने दवाई दवा के लाया से। मैं मम्मी के पैर की थोड़ी जी मतलब उंगली होंगी जी वह थोड़ी गिले गिले रह के पक गई हल्की जी, अगर दवाई दवा के लाया से उदो भी मीह पै रहा है, हूँ भी मीह पै रहा है। की देख रही है? कुछ नहीं देख रही। वाह मां प्यार रखियो अपना, दवाई खा लियो डरना। बस हूँ की बस हूँ संघ लग जाती कैमरे तो एवं संघ लग जा। चलो गड्डी बैक कर लिए मैं तो अद्धी बुद्धी अद्धी बुद्धी गड्डी बैक हो रही है। चलो गड्डी बैक करके फिर मिलते हैं। हाँ जी ते असी घरों निकल गए ते अज तो वैसे पाठ आ ते फिर मैं क्या छेती छेती निकल गया मैं क्योंकि पाठ ते भी हाजिर होना जरूरी है। हाँ पाठ किना दे करे है? जिना दे करे व्याह। व्याह की दे करे है? ताई जी होना दे। फिर दसो ना उन्हें पता सारे जाने उन्हें कि मेरे ताई दे मुंडे दा व्याह ते फिर कल हैगा जड़ा वटना लगता हूं वो वाला फंक्शन है एंड फिर उस तो बाद जागो का फंक्शन है फिर उस तो बाद व्याह ते जोत आएंगे 19 तरीक नू मतलब रोटी वाले दिन ते फिर उस तो अगले दिन व्याह वाले दिन है ना। ते आ बारिश हुई जाती है बाहर इतनी तेज नहीं है बट है। चलो चलो लाइसेंस बन गया हूं मेरा। हां आज मैं बेल्ट लागे मैं बेल्ट ना हर बार लाना पर आज मैं आराम से गाड़ी चलाऊंगा। चलो मैं हुन थोनू सारयां नू मिलदी आ पहुंच के सारे जने मैनू ज्यादा मिस ना करियो जे तुसी मैनू ज्यादा मिस करे मैनू पूरे ब्याह च छिक्का मार मार बुरा हाल हो जाना। फिर ए भी दस दे हुन व्लॉग आणगे या नहीं आणगे? व्लॉग तां आणगे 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 क्यों नहीं एना भरोसा है मेरे ते? हां व्लॉग अपने जरूर आणगे ते सारे जने प्यार करदे रहियो हमेशा ऑलवेज। वैसे मैनू लगदा इधर नू करी अज तरीक किन्नी है? 17 मतलब सिर्फ एक दिन का गैप पऊगा अगर मैं व्लॉग ना बनाया। अगर मैं व्लॉग बना लिया हिम्मत करके ते गैप एक दिन का भी नहीं पैंदा, मतलब अपने व्लॉग एडवांस च बने पए सीगे इस करके अपना गैप नहीं पऊ मेरे ख्याल नाल। बाकी पता नहीं बाकी तुसी व्लॉग डेली 6 बजे देखोगे थोनू पता लग जूगा भी की हो रहा है। अज कल व्लॉग आऊगा नहीं आऊगा, जिस दिन नहीं आऊगा ना उस दिन मैं एक दिन पहला दस दूंगा। ठीक है तो कल आऊगा पक्का। चलो अब पहुंच के मिलते हैं। अज रोडां ते शांति देख के कुछ मतलब उरे शांति हुंदी नहीं इस रोड ते वैसे है प्रीत? हां जी ए रोड ते शांति हुंदी नहीं। अज शांति किवें है? अज क्योंकि उहनां नू पता सी मैं आ रही हां। अच्छा अच्छा चलो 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 आ रोड कदे ही ना खाली होया
ਲਾਕਡਾਊਨ ਚ ਵੀ ਇਹ ਰੋਡ ਖਾਲੀ ਨਹੀਂ ਹੁੰਦਾ ਸੀ। ਮੇਰੀ ਗੱਲ ਸੁਣੋ। ਬੋਲ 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 ਨਾ ਬੋਲ ਹੁਣ ਨਾ ਮੇਰੀ ਗੱਲ ਸੁਣੋ ਬੋਲ ਹੁਣ ਨਾ ਡਰਦੀ ਕਿਉਂ ਮੇਰੇ ਤੋਂ ਹੁਣ ਇੰਨਾ ਪਾਠ ਹੋ ਰਹੀ ਆਹ ਉਰੇ ਘਰ ਕੋਲ ਹੀ ਆ ਉਧਰੋਂ ਇੱਧਰ ਨੂੰ ਜਿਹੜਾ ਜਿਹੜਾ ਇੱਧਰ ਨੂੰ ਉਹ ਤਾਂ ਨਹੀਂ ਉਹੀ ਹੈ ਕੀ ਨਾਮ ਨਾਨਕ ਕੁਛ ਐਸਾ ਨਾਮ ਹੈ ਨਾ ਗੁਰਦੁਆਰਾ ਨਾਨਕ ਆਸ਼ਰਮ ਗੁਰਦੁਆਰਾ ਜਦੋਂ ਪਹਿਲੀ ਵਾਰ ਮੈਂ ਇੱਧਰ ਆਇਆ ਸੀਗਾ ਉਦੋਂ ਮੈਂ ਉਰੇ ਖੜਾ ਸੀ ਉਰੋਂ ਕਨਫਿਊਜ਼ ਹੋ ਗਿਆ ਸੀ ਮੈਂ ਇਸ ਜਗ੍ਹਾ ਤੋਂ ਪਹੁੰਚਣ ਵਾਲੇ ਹਾਂ ਜੀ ਆਪਾਂ ਮਤਲਬ 2 ਕੁ ਮਿੰਟ ਦਾ ਹੀ ਰਸਤਾ ਰਹਿ ਗਿਆ ਹੋਣਾ ਉਰੋਂ ਅਤੇ ਹੁਣ ਤੁਹਾਨੂੰ ਪਹੁੰਚ ਕੇ ਮਿਲਦੇ ਹਾਂ ਸਤਿ ਸ਼੍ਰੀ ਅਕਾਲ ਜੀ ਠੀਕ ਆ ਫੜ ਚਲੋ ਹੁਣ ਵਾਪਸ ਚੱਲਦੇ ਆ ਗੱਡੀ ਬੈਕ ਕਰ ਲਈ ਕਿਉਂਕਿ ਫਰੰਟ ਤੋਂ ਇਧਰੋਂ ਰਸਤਾ ਨਹੀਂ ਹੈਗਾ ਇਧਰੋਂ ਬੈਕ ਕਰਨੀ ਪੈਣੀ ਹੈ ਚਲੋ ਹੁਣ ਮੀਂਹ ਹਟ ਗਿਆ ਯਾਰ ਗੱਡੀ ਗੰਦੀ ਕਰਕੇ ਮੀਂਹ ਹਟ ਜਾਂਦਾ ਦੇਖਿਓ ਤੁਹਾਨੂੰ ਗੱਡੀ ਦਿਖ ਨਹੀਂ ਰਹੀ ਹੋਣੀ ਗੰਦੀ ਪਰ ਹੈਗੀ ਹੈ ਚਲੋ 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 ਤੂੰ ਗੱਡੀ ਚ ਕਿਉਂ ਅੱਛੀ ਲੱਗਦੀ ਆ ਜਦਕਿ ਟਾਈਮ ਹੈਗਾ ਸੀ ਆਪਣੇ ਕੋਲ ਥੋੜਾ ਜਿਹਾ ਫਿਰ ਵੀ ਮੈਨੂੰ ਵਧੀਆ ਲੱਗਦਾ ਗੱਡੀ ਚ ਝਾਂਜਰਾਂ ਪਾਉਣੀਆਂ ਵਾਹ ਆਦਤ ਆ ਮੇਰੀ ਤੁਹਾਨੂੰ ਪਤਾ ਤਾਂ ਹੈ ਬਿਲਕੁਲ ਸਵੇਰੇ ਪਾਉਂਦੀ ਉੱਠ ਕੇ ਸਵੇਰ ਉੱਠਦੇ ਬਾਅਦ ਝਾਂਜਰਾਂ ਪਾਉਂਦੀ ਆਡੀਅੰਸ ਸੋਚ ਰਹੀ ਹੋਣੀ ਵੀ ਤੂੰ ਫਿਰ ਨਾਲ ਚੱਲੀ ਨਾਲ ਨਹੀਂ ਚੱਲੇ ਹੈਗੇ ਜਿੱਧਰਲੀ ਸਾਈਡ ਮਤਲਬ ਅਸੀਂ ਉਤਰਨਾ ਨਾ ਮਤਲਬ ਜਿੱਧਰਲੀ ਸਾਈਡ ਗੁਰਦੁਆਰਾ ਉਧਰ ਉਧਰਲੀ ਸਾਈਡ ਹੀ ਜੋਤਨੇ ਜਾਣਾ ਫਿਰ ਇਸ ਕਰਕੇ ਅਸੀਂ ਨਾਲ ਚੱਲੇ ਚੱਲੇ ਮੰਮੀ ਵੀ ਨਾਲ ਚੱਲੇ ਨੇ ਨਾਲ ਚਲੋ ਹੁਣ ਤੁਹਾਨੂੰ ਪਹੁੰਚ ਕੇ ਮਿਲਦੇ ਹਾਂ ਬਾਏ ਬਾਏ ਧਿਆਨ ਰੱਖਿਓ ਠੀਕ ਹੈ ਚਲੋ ਜੀ ਪ੍ਰੀਤ ਉਹਨਾਂ ਨੂੰ ਛੱਡਤਾ ਤੇ ਉਰੇ ਕ੍ਰਿਕਟ ਮੈਚ ਹੋ ਰਿਹਾ ਇਹ ਗੜੀ ਆਉਣਾ ਸੀ ਆਉਣਾ ਨਹੀਂ ਸੀ ਵੈਸੇ ਟੈਟ ਹੈ ਕਾਫੀ ਪਰ ਹੁਣ ਆਉਣਾ ਪੈ ਰਿਹਾ ਕਿਉਂਕਿ ਗੱਡੀ ਮੋੜਨੀ ਮੈਂ ਕਾਲ ਕਰ ਗਿਆ ਮੈਂ ਛੱਡ ਯਾਰ ਕਾਹਨੂੰ ਮੋੜ ਔਖੀ ਮੋੜਨੀ ਸੀ ਕਾਫੀ ਟ੍ਰੈਫਿਕ ਜਿਹਾ ਹੋ ਗਿਆ ਸੀ ਤਾਂ ਮੈਂ ਚੱਲ ਸਿੱਧਾ ਹੀ ਚੱਲਦੇ ਹਾਂ ਅਤੇ ਗਲੀ ਵੈਸੇ ਟੈਟ ਹੈ ਮੈਂ ਜਿੰਨੀ ਵਾਰ ਆਇਆ ਇੱਧਰੋਂ ਮੋਟਰਸਾਈਕਲ 'ਤੇ ਹੀ ਆਇਆ ਅਦਰਵਾਈਜ਼ ਇੱਧਰੋਂ ਮੈਂ ਕਦੇ ਗੱਡੀ 'ਤੇ ਨਹੀਂ ਆਇਆ ਦੇਖਦੇ ਹਾਂ ਚਲੋ ਤਾਂ ਲੋਕ ਗਲੀਆਂ ਠੀਕ ਹੁੰਦੀਆਂ ਨੇ ਪਰ ਯਾਰ ਲੋਕ ਨਾ ਹੁੰਦੇ ਨਾ ਪਾਰਕਿੰਗ ਕਰਦੇ ਨੇ ਬਹੁਤ ਗਲਤ ਕਰਦੇ ਨੇ ਉਹ ਤੇ ਪਿਛਲੇ 2-3 ਵਲੌਗਾਂ 'ਤੇ ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕਰ ਰਹੇ ਹੋ ਉਸ ਵਾਸਤੇ ਸੀਰੀਅਸਲੀ ਥੈਂਕ ਯੂ ਬਹੁਤ ਸਾਰਾ ਪਿਆਰ ਤੁਹਾਨੂੰ ਵੀ ਅਤੇ ਐਵੇਂ ਪਿਆਰ ਪਿਆਰ ਕਮੈਂਟ ਕਰਦੇ ਰਿਹਾ ਕਰੋ ਸਾਨੂੰ ਵਿਊ ਦਾ ਕੋਈ ਚੱਕਰ ਨਹੀਂ ਹੁੰਦਾ ਘੱਟ ਆਉਣ ਵੱਧ ਆਉਣ ਪਰ ਜਿਹੜੇ ਤੁਹਾਡੇ ਕਮੈਂਟ ਨੇ ਉਹ ਦਿਨ ਬਣਾ ਦਿੰਦੇ ਨੇ ਵੀ ਯਾਰ ਪੜ੍ਹ ਕੇ ਇੱਕ ਵਾਰ ਬੰਦਾ ਪੂਰੇ ਦਿਨ ਸਮਾਈਲ ਕਰਦਾ ਰਹਿੰਦਾ ਅਜਿਹਾ ਚੱਕਰ ਹੈ ਸਾਰੇ ਇਸ ਵਲੌਗ 'ਤੇ ਵੀ ਪਿਆਰਾ ਪਿਆਰਾ ਕਮੈਂਟ ਜ਼ਰੂਰ ਕਰ ਦਿਓ ਅਤੇ ਠੀਕ ਹੈ ਵੈਸੇ ਇੰਨੀ ਵੀ ਟਾਈਟ ਨਹੀਂ ਹੈਗੀ ਗਲੀ ਬਾਕੀ ਥੋੜ੍ਹਾ ਧਿਆਨ ਨਾਲ ਤਾਂ ਚਲਾਉਣਾ ਪਊਗਾ ਜੀ ਚਲੋ ਹੁਣ ਜਾ ਕੇ ਮਿਲਦੇ ਹਾਂ ਆਪਾਂ ਮੈਂ ਇੱਕ ਖੜ੍ਹ ਜਾਵਾਂ ਗੇਅਰ ਪਾਲਾ ਪਹਿਲਾਂ ਪੰਜਵਾਂ ਅਤੇ ਮੈਂ ਇੱਕ ਸ਼ਕਤੀ ਪਹਿਲੀ ਵਾਰ ਦੇਖੀ ਅੱਜ ਰੈੱਡ ਲਾਈਟ 'ਤੇ ਖੜ੍ਹਾ ਮੈਂ ਰੈੱਡ ਲਾਈਟ ਹੋਈ ਮਤਲਬ ਚੱਲੀਆਂ ਗੱਡੀਆਂ ਆ ਰਹੀਆਂ ਇੱਕ ਸਕੂਟੀ ਵਾਲਾ ਆਇਆ ਮਤਲਬ ਕੁੜੀ ਚਲਾ ਰਹੀ ਸੀਗੀ ਪਿੱਛੇ ਮੁੰਡਾ ਬੈਠਾ ਸੀ ਅਤੇ ਲੈਫਟ ਤੋਂ ਆਇਆ ਮਤਲਬ ਰੋਂਗ ਮਤਲਬ ਇੱਧਰੋਂ ਰਾਈਟ ਜਾਣਾ ਸੀ ਉਹਨੇ ਬਹੁਤ ਔਖਾ ਸੀ ਕਿਉਂਕਿ ਅਤੇ ਉਹਨੇ ਕੀ ਕਰਿਆ ਕੁੜੀ ਨੇ ਸਕੂਟੀ ਸਿੱਧੀ ਕੱਟ ਮਤਲਬ ਕੁੜੀ ਨੇ ਮੋੜਤੀ ਰਾਈਟ ਨੂੰ ਜਦਕਿ ਔਖਾ ਸੀ ਮੋੜਨਾ ਠੀਕ ਆ ਅਤੇ ਮੁੰਡੇ ਨੇ ਹੱਥ ਦੇ ਦਿੱਤਾ ਵੀ ਰੁਕ ਜਾਓ ਸਾਰੇ ਬਾਈ ਔਰ ਸਾਰੇ ਰੁਕ ਸਾਰੀਆਂ ਗੱਡੀਆਂ ਨੂੰ ਰੁਕਣਾ ਪਿਆ ਕਿਉਂਕਿ ਮੂਹਰੇ ਆ ਗਈ ਹੈ ਇਹ ਸ਼ਕਤੀ ਪਹਿਲੀ ਵਾਰ ਦੇਖੀ ਮੈਂ ਵੀ ਹੱਥ ਦੇ ਤੋਂ ਸਾਰੀ ਗੱਡੀ ਰੁਕ ਜਾਂਦੀਆਂ ਨੇ ਕੀ ਕਹੀਏ ਹੁਣ ਪਹੁੰਚ ਗਏ ਆਪਾਂ ਹੁਣ ਰਾਜਪੁਰਾ ਰੋਡ ਤੋਂ ਘਰੇ ਜਾ ਰਹੇ ਆਪਾਂ
ਆਪਣੇ ਮੰਮੀ ਨੇ ਫੰਕਸ਼ਨ ਤੇ ਜਾਣਾ ਇੱਕ ਤਾਂ ਮੈਨੂੰ ਕਾਲੀ ਕਾਲੀ ਜਾਣਾ ਪੈ ਰਿਹਾ ਮੰਮੀ ਦਾ ਫੋਨ ਆਇਆ ਵੀ ਮੈਂ ਲੇਟ ਹੋ ਰਹੀ ਹਾਂ ਤਾਂ ਅਤੇ ਕੁਛ ਇੱਕ ਟ੍ਰਿਪ ਸੋਚੇ ਹੋਏ ਸੀ ਮੈਂ ਵੀ ਆਪਾਂ ਇਹ ਕੱਢਾਂ ਕੁੱਢਾਂ ਪਰ ਟਾਈਮ ਨਹੀਂ ਮਿਲ ਰਿਹਾ ਯਾਰ ਬਿਜ਼ੀ ਥੋੜ੍ਹਾ ਸ਼ੈਡਿਊਲ ਬਿਜ਼ੀ ਚੱਲ ਰਿਹਾ ਮਤਲਬ ਇੰਨਾ ਵੀ ਬਿਜ਼ੀ ਨਹੀਂ ਚੱਲ ਰਿਹਾ ਪਰ ਇੰਨਾ ਕੁ ਬਿਜ਼ੀ ਚੱਲ ਰਿਹਾ ਵੀ ਰੋਜ਼ ਕੋਈ ਨਾ ਕੋਈ ਕੰਮ ਪੈ ਜਾਂਦਾ ਤਾਂ ਅਸੀਂ ਟ੍ਰਿਪ ਨਹੀਂ ਕੱਢ ਸਕਦੇ ਫਿਲਹਾਲ ਬਟ ਕੋਈ ਨਹੀਂ ਕੱਢਾਂਗੇ ਫਿਲਹਾਲ ਰੈੱਡ ਲਾਈਟ ਪਾਰ ਕਰ ਲਈਏ ਅਤੇ ਮੈਂ ਟ੍ਰਿਪ ਬਾਰੇ ਕਹਿ ਰਿਹਾ ਸੀ ਹੈ ਨਾ ਵੀ ਟ੍ਰਿਪ ਸੋਚ ਰਿਹਾ ਮੈਂ ਯਾਰ ਪਰ ਟਾਈਮ ਨਹੀਂ ਮਿਲ ਰਿਹਾ ਟ੍ਰਿਪ ਕਿੱਥੇ ਦਾ ਸੋਚ ਰਿਹਾ ਇਹ ਵੀ ਦੱਸੂਗਾ ਤੁਹਾਨੂੰ ਬਸ ਪਹਿਲਾਂ ਸੋਚਿਆ ਸੀ ਵੀ ਆਹ ਰੂਪ ਦਾ ਵਿਆਹ ਜਿਹੜਾ ਹੁਣ 20 ਨੂੰ ਉਹ ਤੋਂ ਬਾਅਦ ਚੱਲਾਂਗੇ ਪਰ ਹੁਣ ਉਹ ਤੋਂ ਬਾਅਦ ਥੋੜ੍ਹਾ ਜਿਹਾ ਮੁਸ਼ਕਿਲ ਲੱਗ ਰਿਹਾ ਬਾਕੀ ਦੇਖਦੇ ਹਾਂ ਕੀ ਬਣਦਾ ਕੱਢਾਂਗੇ ਜ਼ਰੂਰ ਪਰ ਥੋੜ੍ਹਾ ਜਿਹਾ ਡੀਲੇ ਹੋ ਸਕਦਾ ਟ੍ਰਿਪ ਬਾਕੀ ਚਲੋ ਹੁਣ ਘਰ ਚੱਲਦੇ ਹਾਂ ਉਸ ਤੋਂ ਬਾਅਦ ਮੰਮੀ ਨੂੰ ਫ੍ਰੀ ਕਰਦੇ ਹਾਂ ਮੰਮੀ ਜਾਊਗੀ ਮੈਂ ਘਰ ਰਹੂੰਗਾ ਅਤੇ ਚਲੋ ਸਤਿ ਸ਼੍ਰੀ ਅਕਾਲ ਜੀ ਅਗਲਾ ਦਿਨ ਇਹ ਵਲੌਗ ਉਹੀ ਹੈ ਪਰ ਡੇ ਨੈਕਸਟ ਆ ਕੱਲ੍ਹ ਪ੍ਰੀਤ ਨੂੰ ਛੱਡ ਆਇਆ ਸੀ ਮੈਂ ਘਰ ਆਇਆ ਫਿਰ ਮੈਂ ਰੈਸਟ ਕੀਤੀ ਫਿਰ ਮੈਂ ਪਬਜੀ ਖੇਡੀ ਠੀਕ ਆ ਅਤੇ ਥੋੜ੍ਹੀ ਬਹੁਤ ਤਿਆਰੀ ਕੀਤੀ ਅੱਜ ਵੀ ਤਿਆਰੀ ਕਰਨੀ ਮੈਂ ਆਪਣੇ ਵਾਸਤੇ ਕੱਪੜੇ ਲੈ ਕੇ ਆਉਣੇ ਨੇ ਵਿਆਹ ਵਾਸਤੇ ਜਿਵੇਂ ਤੁਹਾਨੂੰ ਪਤਾ ਹੁਣ ਵਿਆਹ ਹੋਊਗਾ ਇੱਕ ਉਹਦੇ ਵਾਸਤੇ ਹੁਣ ਕੱਪੜੇ ਲੈਣ ਚੱਲੇ ਹਾਂ ਮਤਲਬ ਆਏ ਤਾਂ ਹੁਣ ਅਸੀਂ ਪਿੰਡੋਂ ਹਾਂ ਰਾਜਗੜ੍ਹ ਕੰਮ ਸੀਗਾ ਇੱਕ ਉਹ ਕੰਮ ਕੰਪਲੀਟ ਕਰ ਲਿਆ ਸੀ ਅਤੇ ਹੁਣ ਪਟਿਆਲੇ ਨੂੰ ਵਾਪਸ ਚੱਲੇ ਹਾਂ ਉਸ ਤੋਂ ਪਹਿਲਾਂ ਮਤਲਬ ਘਰ ਪਹੁੰਚਣ ਤੋਂ ਪਹਿਲਾਂ ਇੱਕ ਬਸ ਕੱਪੜੇ ਲੈਣੇ ਨੇ ਕੱਪੜੇ ਕਿੱਥੋਂ ਲੈਣੇ ਨੇ ਲੈਣੇ ਕਿਸੇ ਵਧੀਆ ਦੁਕਾਨ ਤੋਂ ਹਾਂ ਜਿੱਥੇ ਆਪਾਂ ਲੈਣਾ ਲੈਣੇ ਆ ਜਿੱਥੋਂ ਅਸੀਂ ਹਰ ਵਾਰ ਲੈਣੇ ਉੱਥੋਂ ਇੱਕ ਵਾਰ ਟਰਾਈ ਕਰ ਲਾਂਗੇ ਅਗਰ ਉੱਥੋਂ ਵਧੀਆ ਮਿਲ ਗਏ ਠੀਕ ਹੈ ਜਾਂ ਦੂਜੀ ਜਗ੍ਹਾ ਤੋਂ ਟਰਾਈ ਕਰ ਲਾਂਗੇ ਫਿਲਹਾਲ ਤਾਂ ਚੱਲੀਏ ਮੀਂਹ ਪਵਾਤਾ ਅੱਜ ਦੀਪ ਨੇ ਮੈਂ ਤਾਂ ਕਹਣੂ ਆਇਆ ਆਪੇ ਮੀਂਹ ਤਿਆਰ ਹੋ ਕੇ ਆ ਗਿਆ ਮੈਂ ਇਹੀ ਕਹਿ ਸਕਦਾ ਹਾਂ ਤਿਆਰ ਹੋ ਕੇ ਆ ਗਿਆ ਫਿਰ ਸਾਡੇ ਤੋਂ ਨਾ ਨਹੀਂ ਹੁੰਦੀ ਨਾ ਨਾ ਨਹੀਂ ਹੁੰਦੀ ਯਾਰ ਕੀ ਕਰੇ ਨਾ ਨਹੀਂ ਹੁੰਦੀ ਫਿਰ ਆ ਗਿਆ ਤੂੰ ਚੱਲ ਵਧੀਆ ਚੱਲ ਤਿਉਹਾਰ ਵਾਲੇ ਦਿਨ ਆ ਗਿਆ ਫਿਰ ਚਲੋ ਕਹਣੂ ਮੋੜਨਾ ਵਾਪਸ ਹਾਂ ਪਰ ਜੱਟਾਂ ਦਾ ਕੰਮ ਖਰਾਬ ਕਰਾਤਾ ਇਹਨੇ ਹਾਂ ਜੀਰੀਆ ਐਕਸਰ ਹੁਣੀ ਮੈਨੂੰ ਇੱਕ ਬਾਈ ਮਿਲਿਆ ਸੀ ਪਿੰਡ ਤੋਂ ਹਾਂ ਤੇ ਦੁਖੀ ਸੀ ਕਾਫੀ ਉਹ ਮੀਂਹ ਤੋਂ ਗਲਤ ਅੱਜ ਦੇ ਦਿਨ ਗਲਤ ਆ ਗਿਆ ਮੀਂਹ ਵੈਸੇ ਸਹੀ ਗੱਲ ਆ ਇਹ ਥੋੜੇ ਦਿਨ ਹਫਤਾ ਕਿ ਮੇਰੇ ਕੰਨ ਨਾ ਪਵੇ ਕਿਉਂਕਿ ਜੀਰੀਆਂ ਪੂਰੀਆਂ ਖੜੀਆਂ ਨੇ ਜੱਟ ਵੱਢ ਨਹੀਂ ਰਹੇ ਹੈਗੇ ਮੈਂ ਸੱਚੀ ਦੱਸਾਂ ਮੈਂ ਮੀਂਹ ਚੈੱਕ ਕਰਕੇ ਹਟਿਆ ਸੀ ਪਰਸੋਂ ਹਫਤੇ 'ਚ ਕੋਈ ਮੀਂਹ ਨਹੀਂ ਦਿਖਾ ਰਿਹਾ ਸੀਗਾ ਮਤਲਬ ਬਿਲਕੁਲ ਧੁੱਪ ਦਿਖਾ ਰਿਹਾ ਸੀ ਮੈਂ ਚੱਲ ਠੀਕ ਹੈ ਵਧੀਆ ਵੀ ਜੱਟਾਂ ਵਾਸਤੇ ਵੀ ਵਧੀਆ ਹੋਊ ਵੀ ਇੱਕ ਦੋ ਦਿਨ ਸਾਡਾ ਸ਼ੂਟ ਹੈ ਮੈਂ ਚੱਲ ਵਧੀਆ ਪਰ ਹੁਣ ਇੱਕਦਮ ਹੀ ਮੀਂਹ ਆ ਗਿਆ ਫਿਰ ਕੀ ਕਰ ਸਕਦੇ ਹਾਂ ਬਿਨਾਂ ਦੱਸੇ ਆ ਗਿਆ ਮੀਂਹ ਰਾਜੀ ਰਹਿਣਾ ਪੈਂਦਾ ਬਈ ਪਟਿਆਲੇ ਜਾ ਕੇ ਮਿਲਦੇ ਹੁਣ ਕੰਸੈਂਟ੍ਰੇਸ਼ਨ ਨਾਲ ਮੈਂ ਗੱਡੀ ਚਲਾਣਾ ਵੈਸੇ ਮੀਂਹ ਪੈ ਰਿਹਾ ਵਿਊ ਵੈਸੇ ਵਧੀਆ ਹੋ ਜਾਂਦਾ ਮੀਂਹ ਨਾਲ ਬਾਕੀ ਤੁਸੀਂ ਦੇਖ ਸਕਦੇ ਹੋ ਰਾਜਪੁਰਾ ਹੈਗਾ 41 ਕਿਲੋਮੀਟਰ ਜਿਰਕਪੁਰ ਹੈਗਾ 69 ਕਿਲੋਮੀਟਰ ਪਟਿਆਲਾ ਹੈਗਾ 10 ਕਿਲੋਮੀਟਰ ਡੋਂਟ ਡਰਿੰਕ ਐਂਡ ਡਰਾਈਵ ਸ਼ਰਾਬ ਪੀ ਕੇ ਗੱਡੀ ਨਾ ਚਲਾਓ ਠੀਕ ਹੈ ਸ਼ਰਾਬ ਪੀ ਕੇ ਕਦੇ ਗੱਡੀ ਨਾ ਚਲਾਓ ਸੀਰੀਅਸ ਕਹਿ ਰਿਹਾ ਮਜ਼ਾਕ ਨਹੀਂ ਕਰਦਾ